ਫੌਜ 'ਚ ਭਰਤੀ ਹੋ ਜਾਓ ਨਹੀਂ ਤਾਂ 10 ਸਾਲਾਂ ਦੀ ਹੋਵੇਗੀ ਜੇਲ੍ਹ। ਇੱਕ ਮਾਂ ਜੋ ਆਪਣੇ ਪੁੱਤ ਦੀ ਤਸਵੀਰ ਹੱਥਾਂ 'ਚ ਫੜ ਕੇ ਬੈਠੀ ਹੋਈ ਦਿਖਾਈ ਦੇ ਰਹੀ ਹੈ। ਦਰਅਸਲ ਇਸਦਾ ਪੁੱਤ ਆਪਣੇ ਦੋਸਤਾਂ ਦੇ ਨਾਲ ਕੁਛ ਸਮਾਂ ਪਹਿਲਾਂ ਰਸ਼ੀਆ ਗਿਆ ਸੀ, ਉਹ ਵੀ ਟੂਰਿਸਟ ਵੀਜ਼ੇ 'ਤੇ। ਪਹਿਲਾਂ ਵੀ ਇੱਕ ਵਾਰ ਇਸਦਾ ਮੁੰਡਾ ਬਾਹਰ ਜਾ ਚੁੱਕਿਆ, ਇਸ ਵਾਰ ਫਿਰ ਗਿਆ ਪਰ ਮੁੜ ਕੇ ਨਾ ਆਇਆ। ਇੱਕ ਆਡੀਓ ਮੈਸੇਜ ਆਇਆ, ਉਹ ਸੁਣੋ ਪਹਿਲਾਂ। ਮੈਂ ਕਿਹਾ ਭਾਈ ਜਿਹੜਾ ਮੈਂ ਵਕੀਲ ਨਹੀਂ ਕੀਤਾ ਇੱਥੇ, ਅਤੇ ਉਹਨੇ ਬਥੇਰਾ ਜ਼ੋਰ ਲਾਇਆ ਕਿ ਹਾਂ ਵੀ ਕਮਾਂਡਰਾਂ ਨਾਲ ਗੱਲ ਕਰਕੇ ਅਤੇ ਇਹਨਾਂ ਨੂੰ ਮੈਂ ਕਢਾ ਦਾਂ ਇੱਦਾਂ ਹੀ ਕਿ ਉੱਥੇ ਵੀ ਕੋਈ ਐਕਸ਼ਨ ਆਏ, ਅਤੇ ਫਿਰ ਨਹੀਂ ਹੁਣ ਕਮਾਂਡਰ ਮਤਲਬ ਕਿ ਮਹੀਨਾ ਡੇਢ ਮਹੀਨਾ ਕਹਿੰਦੇ ਸੀ, ਅਤੇ ਇਹ ਕਹਿੰਦਾ ਕਿ ਨਹੀਂ ਬੰਦੇ ਕਿ ਨਾਲ ਕਢਾਉਣੇ। ਇਹਨੇ ਫਿਰ ਡਿਫੈਂਸ ਵਾਲੇ ਜਿਹੜੇ ਨਾ ਡਿਫੈਂਸ ਮਿਨਿਸਟਰ ਉਹਨਾਂ ਨੂੰ ਡਾਇਰੈਕਟ ਇਹਨੇ ਮੇਲ ਕਰਤੀ ਕਿ ਹਾਂ ਵੀ ਬੰਦੇ ਕਢਵਾਉਣੇ ਆ ਇੱਥੋਂ, ਇੱਦਾਂ ਇੱਦਾਂ ਦੀ ਲੈਟਰ ਆਈ ਆ। ਅਤੇ ਉਹਨਾਂ ਨੇ ਭਾਅ ਜੀ ਮਤਲਬ ਅੱਗੋਂ ਰਿਪਲਾਈ ਦੇ ਤਾ ਇਹਨੂੰ ਕਿ ਹਾਂ ਵੀ ਬੰਦੇ ਤੁਹਾਡੇ 19 ਜਾਂ 20 ਤਰੀਕ ਨੂੰ ਵਾਪਸ ਚੱਲ ਜਾਣਗੇ। ਕਿ ਇਹ ਹਾਲਤ ਦੇ ਵਿੱਚ ਵੀ ਕਹਿੰਦਾ ਸੀ ਕਿ ਅਸੀਂ ਕਮਾਂਡਰਾਂ ਨੂੰ ਜਦੋਂ ਪਹਿਲਾਂ ਤਾਂ ਕਿਹਾ ਵਾ ਕਿ ਬੰਦੇ ਭੇਜ ਦਿਓ, ਅਸੀਂ ਕਹਿੰਦਾ ਇਹਨਾਂ ਨੂੰ, ਉਹਨਾਂ ਡਿਫੈਂਸ ਨੇ ਇਹਨੂੰ ਦੱਸਿਆ ਵਕੀਲ ਨੂੰ, ਕਹਿੰਦਾ ਇਹਨਾਂ ਨੂੰ ਬੋਲਿਆ ਵਾ ਕਿ ਬੰਦੇ ਰਿਲੀਜ਼ ਕਰੋ, ਕਹਿੰਦਾ ਇਹਨਾਂ ਰਿਲੀਜ਼ ਕਿਉਂ ਨਹੀਂ ਕੀਤੇ, ਹੁਣ ਕਮਾਂਡਰ 'ਤੇ ਵੀ ਐਕਸ਼ਨ ਹੋਊਗਾ ਅਤੇ ਨਾਲ ਆਪਾਂ ਵੀ 20 ਤਰੀਕ ਨੂੰ ਸ਼ਾਇਦ ਵਾਪਸ ਆ ਜਾਈਏ, ਸ਼ਾਇਦ ਨਹੀਂ, ਸੋਚ 90% ਆ ਭਾਅ ਜੀ ਕਿ ਸਾਡਾ ਵਾਪਸ ਆਉਣ ਦੇ, ਕਹਿੰਦਾ ਤੁਹਾਡੇ ਚਾਂਸ 'ਚ ਸੋਚ 90%। ਤਾਂ ਆਡੀਓ 'ਚ ਸੁਣਿਆ ਕਿ ਕਿਵੇਂ ਪੰਜਾਬੀ ਮੁੰਡਿਆਂ ਦੇ ਨਾਲ ਰੂਸ ਦੀ ਆਰਮੀ ਧੱਕਾ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਫੌਜ ਦੇ ਵਿੱਚ ਭਰਤੀ ਹੋ ਜਾਓ ਨਹੀਂ ਤਾਂ 10 ਸਾਲਾਂ ਦੀ ਜੇਲ੍ਹ ਹੋ ਜਾਵੇਗੀ ਅਤੇ ਦੇਸ਼ ਵੀ ਤੁਹਾਡੇ ਵਾਪਸ ਤੁਹਾਨੂੰ ਨਹੀਂ ਭੇਜਿਆ ਜਾਵੇਗਾ। ਮੁੰਡੇ ਦਾ ਨਾਮ ਨਰਾਇਣ ਸਿੰਘ ਦੱਸਿਆ ਜਾ ਰਿਹਾ ਹੈ। ਉਸਦੀ ਮਾਂ ਗੁਰਮੀਤ ਕੌਰ, ਜੋ ਕਿ ਆਪਣੇ ਪੁੱਤ ਦੀ ਫੋਟੋ ਹੱਥਾਂ 'ਚ ਫੜੀ ਅੱਖ 'ਚ ਹੰਝੂ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਨਰਾਇਣ ਸਿੰਘ ਦੀ ਉਮਰ ਹਾਲਾਂਕਿ ਸਿਰਫ 21 ਸਾਲ ਹੈ। 26 ਦਸੰਬਰ 2023 ਨੂੰ ਟੂਰਿਸਟ ਵੀਜ਼ੇ 'ਤੇ ਗਏ ਸੀ, ਫਿਰ ਵਾਪਸ ਆ ਗਏ ਸੀ, ਫਿਰ ਦੁਬਾਰਾ ਚਲੇ ਗਏ ਅਤੇ ਹੁਣ ਵਾਪਸ ਆਉਣ ਦਾ ਕੋਈ ਅਤਾ ਪਤਾ ਨਹੀਂ ਹੈ। ਤਾਂ ਰਸ਼ੀਆ ਦੇ ਵਿੱਚ ਫਸੇ ਇਸ ਨੌਜਵਾਨ ਦੀ ਮਦਦ ਕਰਨ ਲਈ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਰਸ਼ੀਆ ਦੇ ਵਿੱਚ ਭਾਰਤੀ ਅੰਬੈਸੀ ਤੱਕ ਇਹ ਵੀਡੀਓ ਪਹੁੰਚੇ ਅਤੇ ਇਹਨਾਂ ਮੁੰਡਿਆਂ ਨੂੰ ਵਾਪਸ ਪੰਜਾਬ ਭੇਜ ਦਿੱਤਾ ਜਾਵੇ। ਤਾਂ ਮਾਂ ਤੋਂ ਸੁਣਦੇ ਹਾਂ ਕਿ ਪੂਰੀ ਗੱਲ ਕੀ ਹੋਈ ਸੀ, ਕਦੋਂ ਗਿਆ ਸੀ ਨੌਜਵਾਨ ਅਤੇ ਆਖਰੀ ਗੱਲ ਕਦੋਂ ਹੋਈ ਉਸ ਨਾਲ। ਹਾਂਜੀ, ਆਪਣਾ ਨਾਮ ਕੀ ਹੈ, ਕਿਹੜੇ ਪਿੰਡ ਦਾ ਰਹਿਣ ਵਾਲੇ ਹੋ? ਗੁਰਮੀਤ ਕੌਰ ਗੱਲੋਂ ਹੇਠ। ਕੀ ਹੋਇਆ ਤੁਹਾਡੇ ਨਾਲ, ਮੁੰਡਾ ਕਿੱਥੇ ਗਿਆ, ਕਦੋਂ ਗਿਆ? ਉਹ ਗਿਆ ਸੀ ਵੀ 4 ਮਹੀਨੇ ਹੋਏ ਬੱਚੇ ਨੂੰ ਗਏ ਦੇ ਨਾ, ਜਿੱਦਾਂ ਮਤਲਬ ਇੱਥੋਂ ਚਲੇ ਗਏ ਨਾ ਸੈਲ ਲਈ ਘੁੰਮਣ ਲਈ, ਅੱਗੇ ਫਿਰ ਉਹਨਾਂ ਨੇ ਰਸੀ ਵਾਲਿਆਂ ਨੇ ਆਪਣੇ ਭਰਤੀ ਉੱਥੇ ਕਰ ਲਿਆ ਜੇਲ੍ਹ 'ਚ। ਉਹਨਾਂ ਨੂੰ ਦੁਬਾਰਾ ਪੁੱਛਿਆ ਵੀ ਤੁਸੀਂ ਜਾਂ ਤੁਸੀਂ ਉਹ ਕਰੋ ਮਤਲਬ ਜੇਲ੍ਹ 'ਚ ਹੋਵੋ ਅਤੇ ਜਾਂ ਤੁਸੀਂ ਆਰਮੀ 'ਚ ਭਰਤੀ ਹੋ ਜਾਓ। ਬੱਚੇ ਆਰਮੀ 'ਚ ਭਰਤੀ ਹੋ ਗਏ, ਉਹਨਾਂ ਨੂੰ ਕੋਈ ਪਤਾ ਨਹੀਂ, ਕਿਹਾ ਵੀ ਲਾਂਗਰੀਆਂ 'ਚ ਰੱਖਾਂਗੇ। ਲਾਂਗਰੀਆਂ 'ਚ ਉਹਨਾਂ ਨੇ 2 ਦਿਨ ਪਤਾ ਨਹੀਂ ਲਾਂਗਰੀਆਂ 'ਚ ਰੱਖਿਆ, ਕਿੱਥੇ ਰੱਖਿਆ, ਫਿਰ ਉਹਨਾਂ ਨੂੰ ਲੈ ਗਏ ਸੀ ਅੱਗੇ ਲੜਾਈ 'ਚ। ਉਹ ਬੋਲਦਾ ਸੀ ਵੀ ਮੰਮਾ ਮੈਨੂੰ ਜਲਦ ਤੋਂ ਜਲਦ ਕੱਢੋ ਇੱਥੋਂ। ਕਿਹੜੇ ਮੁਲਕ ਗਿਆ ਸੀ? ਉਹ ਗਿਆ ਸੀ ਰਸੀਆ 'ਚ। ਰਸੀਆ ਗਿਆ ਸੀ? ਹਾਂਜੀ। ਅੱਛਾ, ਹੁਣ ਕਦੀ ਗੱਲਬਾਤ ਤੁਹਾਡੇ ਨਾਲ ਹੋਈ ਮੁੰਡੇ ਦੀ ਆਪਸ ਵਿੱਚ? ਹੁਣ ਸਾਡੇ ਨਾਲ ਕੋਈ ਗੱਲ ਨਹੀਂ ਹੋਈ, 15 ਦਿਨ ਹੋਇਆ ਮੈਸੇਜ ਆਇਆ ਸੀ ਬਸ ਵੀ ਮੰਮੀ ਮੈਂ ਅੱਗੇ ਜਾਂਦਾ ਪਿਆ, ਤੁਸੀਂ ਟੈਨਸ਼ਨ ਨਹੀਂ ਲੈਣੀ ਮੇਰੀ। ਕਿੰਨੇ ਕੁ ਮੁੰਡੇ ਨੇ ਤੁਹਾਡੇ? ਇਹ ਸਾਡੇ ਇੱਧਰੋਂ 2 ਹੀ ਹੈ, ਇੱਕ ਬਲਾਚੌਰ ਦਾ ਨਵੇਂ ਸ਼ਹਿਰ ਦਾ ਮੇਰਾ ਕਾਕਾ ਅਤੇ ਇੱਕ ਗੁਰਦਾਸਪੁਰ ਦਾ ਬਸ। ਤੁਹਾਡੇ ਕਿੰਨੇ ਮੁੰਡੇ ਨੇ? ਸਾਡੇ ਇੱਥੋਂ ਇੱਕੋ ਹੀ ਹੈ ਬੇਟਾ ਮੇਰਾ। 3 ਬੇਟਾ? ਮੇਰੇ ਬੇਟੇ 2। ਤੁਹਾਡੇ 2 ਬੇਟੇ ਨੇ? ਹਾਂਜੀ, ਇੱਕ ਗੁੱਡੀ। ਇੱਕ ਮੁੰਡਾ ਬਾਹਰ ਗਿਆ ਜੀ? ਹਾਂਜੀ ਹਾਂਜੀ। ਕਿੰਨੇ ਪੜ੍ਹਿਆ ਸੀ ਉਹ? +2 ਕੀਤੀ ਸੀ। ਅੱਛਾ, ਫਿਰ ਹੁਣ ਉੱਥੇ ਕੀ ਕਰਦਾ ਰਸੀਆ 'ਚ? ਉੱਥੇ ਰਸੀਆ 'ਚ ਹੁਣ ਸਾਨੂੰ ਪਤਾ ਨਹੀਂ ਕੀ ਕਰਦਾ, ਵੀ ਇੱਦਾਂ ਬੋਲਦਾ ਵੀ ਮੰਮੀ ਮੈਨੂੰ ਜਲਦ ਤੋਂ ਜਲਦੀ ਕੱਢੋ ਵੀ ਇੱਥੇ ਲੜਾਈ 'ਚ ਲੈ ਕੇ ਜਾਂਦੇ ਨੇ। ਅੱਛਾ, ਬਸ ਇਹ ਹੀ ਬੋਲਦਾ। ਹੁਣ ਕੋਈ ਮੈਸੇਜ, ਕੋਈ MP ਨਾਲ ਤੁਹਾਡੀ ਗੱਲਬਾਤ ਵੀ ਹੋਈ ਕੋਈ? ਹਾਂ, ਸਾਡੀ ਪਹਿਲਾਂ ਹੋਈ ਗੱਲਬਾਤ ਜਦੋਂ ਪਹਿਲਾਂ ਸਟੈਪ ਚੱਕਿਆ ਸੀ, ਅਤੇ ਵੀ ਇੱਥੇ ਬਲਾਚੌਰ ਜਿਹੜੇ ਸਰਕਾਰ ਉਹਦੇ ਨਾਲ ਵੀ ਹੋਈ ਸੀ, ਜਿਹੜੀ ਅੱਗੇ ਵੀ ਹੋਰ ਵੀ ਕੋਈ ਆਏ ਸੀ ਵੀ ਉਹਨਾਂ ਨਾਲ ਵੀ ਹੋਈ ਸੀ। ਉਹਨਾਂ ਨੇ ਕੀ ਬੋਲਿਆ? ਉਹਨਾਂ ਨੇ ਕੁਛ ਨਹੀਂ ਕੀਤਾ, ਜੇ ਸਿੱਧਾ ਕੋਈ ਸਾਡਾ ਬੱਚੇ ਦਾ ਕੋਈ ਪਤਾ ਨਹੀਂ ਲੱਗਿਆ।
ਜਾਂ ਕੋਈ ਆਏਗਾ ਜਾਂ ਨਹੀਂ ਆਏਗਾ। ਜਿਹੜੇ ਬਿਕਰਮਜੀਤ ਸਾਹਨੀ ਨੇ ਐਮ ਪੀ ਸਾਹਿਬ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਐਂਬੈਸਡਰ ਨੂੰ ਲੈਟਰ ਲਿਖਿਆ ਕਿ ਥੋੜ੍ਹਾ ਮੁੰਡਾ ਛੇਤੀ ਛੱਡਿਆ ਜਾਵੇ ਉਹਨਾਂ ਨੂੰ। ਹਾਂਜੀ, ਤੁਹਾਨੂੰ ਪਤਾ ਹੈਗਾ ਜਾਣਕਾਰੀ ਇਸ ਤਰ੍ਹਾਂ ਦੀ ਕੋਈ? ਨਹੀਂ, ਸਾਨੂੰ ਕੋਈ ਪਤਾ, ਕੋਈ ਜਾਣਕਾਰੀ ਨਹੀਂ ਇਸ ਤਰ੍ਹਾਂ? ਨਾ ਨਾ। ਤੁਸੀਂ ਸਰਕਾਰ 'ਚ ਕੀ ਗੁਹਾਰ ਲਗਾਉਂਦੇ ਹੋ? ਅਸੀਂ ਇਹ ਗੱਲ, ਸਾਡਾ ਬੱਚਾ ਜਲਦੀ ਜਲਦੀ ਠੀਕ ਠਾਕ ਘਰ ਆ ਜਾਏ। ਤੁਸੀਂ ਨਵਾਂ ਸਰ ਡੀ ਸੀ ਨੂੰ ਮਿਲਿਆ ਸੀ ਇਸ ਬਾਰੇ? ਹਾਂਜੀ, ਗਏ। ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਪਤਾ ਨਹੀਂ, ਬੇਟਾ ਗਿਆ ਸੀ ਛੋਟਾ, ਅਤੇ ਬੇਟੇ ਨੂੰ ਕੁਛ ਕਿਹਾ ਵੀ ਅਸੀਂ ਪਾ ਦਿੰਦੇ ਹਾਂ ਜਾਂ ਕੋਈ ਫੋਟੋ ਫੋਟੋ ਉਹਨਾਂ ਦੀ ਪਾ ਦਿੰਦੇ ਹਾਂ ਜਾਂ ਕੋਈ ਕਾਰਵਾਈ ਅਸੀਂ ਕਰਦੇ ਹਾਂ, ਅਤੇ ਅਸੀਂ ਤਾਂ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਤੁਸੀਂ ਚਾਹੁੰਦੇ ਹੋ ਮੁੰਡਾ ਥੋੜ੍ਹਾ ਛੇਤੀ ਆ ਜਾਵੇ? ਫੌਜ ਫੌਜ ਮੇਂ ਕੰਮ ਕਰਦਾ? ਕੋਈ ਪਤਾ ਨਹੀਂ ਫੌਜ ਮੇਂ ਕਰਦਾ, ਕਿੱਥੇ ਕਰਦਾ ਉਹ ਤਾਂ ਉਹਨਾਂ ਨੂੰ ਪਤਾ।